ਹਾਂ ਜੀ, ਪਰ ਹੁਣ ਜੇ ਵੀਜ਼ਾ ਕੈਂਸਲ ਕਰਨ ਦੀ ਗੱਲ ਆ ਜਾਵੇ, ਜਦੋਂ ਤੁਹਾਡਾ ਜਾਅਲੀ ਡਾਕੂਮੈਂਟ ਫੜਿਆ ਗਿਆ ਨਾ, ਇਹਨਾਂ ਨੇ ਘੱਟ ਨਹੀਂ ਗੁਜ਼ਾਰਨੀ, ਠੀਕ ਹੈ। ਇੱਥੇ ਤਾਂ ਜੋਕੋਵਿਕ ਵਰਗੇ ਨੇ ਇਹਨਾਂ ਨੇ ਛੱਡੇ ਹੈਗੇ, ਪੋਲਿਟਿਕਸ ਦੀ ਭੇਂਟ ਚੜਾ ਕੇ ਇਹਨਾਂ ਨੇ ਉਹਦਾ ਵੀਜ਼ਾ ਕੈਂਸਲ ਕਰਤਾ, ਆਪਾਂ ਤਾਂ ਬੰਦੇ ਹੀ ਹਾਂ ਨਾ, ਠੀਕ ਹੈ। ਤੇ ਉਹਦਾ ਵੀ ਮਸਲਾ ਫਿਰ ਥੋੜਾ ਜਿਹਾ ਚਾਨਣਾ ਪਾ ਦਿਓ ਵੀ ਵੀਜ਼ੇ ਨਾਲ ਸੰਬੰਧਿਤ ਹੋਇਆ ਕੀ ਆ ਜੀ ਮਸਲਾ। ਉਹਦਾ ਮਸਲਾ ਤੁਹਾਨੂੰ ਦੱਸ ਦਿੰਦਾ ਜੀ, ਉਹ ਮਸਲਾ ਕੀ ਆ ਮੈਨੂੰ ਹੁਣ ਜਿੰਨੀ ਕੁ ਨੌਲੇਜ ਮਿਲਣਾ, ਠੀਕ ਹੈ। ਹਾਂਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਦੱਸ ਦਈਏ ਵੀ ਜੋਕੋਵਿਕ ਦੁਨੀਆ ਦਾ ਨੰਬਰ ਇੱਕ ਪਲੇਅਰ ਆ ਇਸ ਵੇਲੇ ਟੈਨਿਸ ਦਾ, ਜਿਹਨੇ ਸਭ ਤੋਂ ਵੱਧ ਗ੍ਰੈਂਡ ਸਲੈਮ ਫੈਡਰਰ ਤੇ ਨਡਾਲ ਦੇ ਨਾਲ ਜਿੱਤੇ ਹੋਏ ਨੇ, ਤੇ ਆਸਟ੍ਰੇਲੀਅਨ ਓਪਨ ਜਿਹੜਾ ਟੈਨਿਸ ਦਾ ਬਹੁਤ ਵੱਡਾ ਟੂਰਨਾਮੈਂਟ ਆ, 9 ਵਾਰੀ ਜਿੱਤ ਚੁੱਕੇ ਆ। ਹਾਂਜੀ, 9 ਵਾਰੀ ਵਿਨਰ ਆ ਉਹਨੇ, 10ਵੀਂ ਵਾਰੀ ਦਾਅਵੇਦਾਰ ਸੀਗਾ, ਉਹਨੇ ਜਿੱਤਣਾ ਸੀ। ਉਸ ਬੰਦੇ ਨੇ ਆਈ ਥਿੰਕ ਵੈਕਸੀਨੇਸ਼ਨ ਦੇ ਐਂਟੀ ਹੈ ਜੀ, ਉਹ ਵੈਕਸੀਨੇਸ਼ਨ ਨਹੀਂ ਲਵਾਈ, ਜਿਹੜਾ ਕਿ ਉਹਦਾ ਹੱਕ ਆ, ਉਹਦਾ ਅਧਿਕਾਰ ਆ, ਨਹੀਂ ਲਵਾਉਣੀ ਨਾ ਲਵਾਵੇ। ਦੋ ਪੈਨਲਸ, ਇੱਕ ਟੈਨਿਸ ਆਸਟ੍ਰੇਲੀਆ ਦਾ, ਇੱਕ ਸਟੇਟ ਗਵਰਨਮੈਂਟ ਦਾ ਬੈਠਿਆ, ਉਹਨਾਂ ਨੇ ਉਹਨੂੰ ਮੈਡੀਕਲ ਐਗਜੈਂਪਸ਼ਨ ਦਿੱਤੀ ਵੀ ਤੂੰ ਇੱਥੇ ਟਰੈਵਲ ਕਰ ਸਕਦਾ। ਹਾਂਜੀ, ਫਿਰ ਉਹਨੇ ਆਪਣੀ ਪ੍ਰਾਈਵੇਟ ਫਲਾਈਟ, ਜੋ ਵੀ ਚਾਰਟਰਡ ਫਲਾਈਟ, ਜੋ ਵੀ ਜਿੱਦਾਂ ਵੀ ਉਹ ਆਇਆ ਆਪਣੀ ਟੀਮ ਨੂੰ ਲੈ ਕੇ ਇੱਥੇ ਆਸਟ੍ਰੇਲੀਆ ਪਹੁੰਚਿਆ। ਇੱਥੇ ਹੱਸੋਹੀਣੀ ਗੱਲ ਬਾਈ ਇਹ ਹੋਈ ਆ, ਹੁਣ ਸਭ ਨੂੰ ਪਤਾ ਵੀ ਆਸਟ੍ਰੇਲੀਆ ਦੇ ਵਿੱਚ ਕੋਰੋਨਾ ਟੈਸਟਿੰਗ ਦਾ ਹੱਥ ਸਰਕਾਰ ਦੇ ਹੱਥੋਂ ਬਾਹਰ ਹੋ ਗਿਆ, ਇਹਨਾਂ ਤੋਂ ਮੈਨੇਜ ਨਹੀਂ ਹੋ ਰਿਹਾ, ਠੀਕ ਆ। ਪਬਲਿਕ ਟਰਾਂਸਪੋਰਟ ਆ, ਬੰਦੇ ਹੈ ਨਹੀਂ ਕੰਮ ਕਰਨ ਨੂੰ, ਇਹਨਾਂ ਤੋਂ ਮੈਨੇਜ ਨਹੀਂ ਹੋ ਰਹੀ। ਲੋਕਾਂ ਦਾ ਧਿਆਨ ਭਟਕਾਉਣ ਲਈ ਬਾਈ ਜੀ ਉਹ ਬਿਆਨਬਾਜ਼ੀ ਸ਼ੁਰੂ ਹੋ ਗਈ, ਜਿਹੜੀ ਵਿਕਟੋਰੀਆ ਦੇ ਵਿੱਚ ਜਿੱਥੇ ਕਿ ਟੈਨਿਸ ਦਾ ਟੂਰਨਾਮੈਂਟ ਹੁੰਦਾ ਉੱਥੇ ਲੇਬਰ ਗਵਰਨਮੈਂਟ, ਲੇਬਰ ਪਾਰਟੀ ਦੀ, ਜਿਹੜੀ ਫੈਡਰਲ ਸਰਕਾਰ ਹੈ ਉੱਥੇ ਲਿਬਰਲ ਦੀ ਹੈ। ਸਕਾਟ ਮੋਰਿਸਨ ਨੇ ਆਪਣੇ ਫੇਸਬੁੱਕ ਪੇਜ ਤੇ ਲਿਖ ਕੇ ਪਾਇਆ ਸਰਾਸਰ ਝੂਠ, ਪ੍ਰਧਾਨ ਮੰਤਰੀ ਨੇ ਬੋਲਿਆ, ਕਹਿੰਦਾ ਜਿਹੜੀ ਐਗਜੈਂਪਸ਼ਨ ਦੀ ਅਧਿਕਾਰ ਆ ਉਹ ਸਟੇਟ ਗਵਰਨਮੈਂਟ ਕੋਲੇ, ਜੇ ਕਿਸੇ ਨੇ ਇੱਥੇ ਟਰੈਵਲ ਕਰਨਾ, ਜਿਹੜਾ ਕਿ ਬਿਲਕੁਲ ਝੂਠ ਆ। ਉਹਨੂੰ ਆਪਦਾ ਹੀ ਨਹੀਂ ਪਤਾ ਵੀ ਆਸਟ੍ਰੇਲੀਅਨ ਬਾਰਡਰ ਫੋਰਸ ਐਗਜੈਂਪਸ਼ਨ ਦਿੰਦੀ ਆ ਟਰੈਵਲ ਕਰਨ ਦੀ, ਨਾ ਕਿ ਸਟੇਟ ਗਵਰਨਮੈਂਟ। ਸਟੇਟ ਗਵਰਨਮੈਂਟ ਨੇ ਤਾਂ ਰਿਕਮੈਂਡ ਕੀਤਾ ਦੋ ਪੈਨਲਸ ਨੂੰ, ਉਹਨੂੰ ਟੈਨਿਸ ਵੇਲੇ ਲੈਟਰ ਸੀ, ਉਹ ਬੰਦਾ ਇੱਥੇ ਪਹੁੰਚ ਗਿਆ। ਜਦੋਂ ਇੱਥੇ ਪਹੁੰਚੇ, ਸਬ ਕਲਾਸ 408 ਐਕਟੀਵਿਟੀ ਵੀਜ਼ਾ ਸੀ, ਇੱਕ ਮਹੀਨਾ ਪਹਿਲਾਂ ਦਾ ਗ੍ਰਾਂਟ ਹੋਇਆ, ਵੈਲਿਡ ਵੀਜ਼ਾ ਉਹਦੇ ਕੋਲ, ਟੈਨਿਸ ਦਾ ਸਟਾਰ ਆ। ਉਹਨੇ ਕਿਹਾ ਵੀ ਆਹ ਦੇਖੋ ਟੈਨਿਸ ਆਸਟ੍ਰੇਲੀਆ, ਤੁਹਾਡੇ ਦੋ ਪੈਨਲ ਨੇ ਮੈਨੂੰ ਐਗਜੈਂਪਸ਼ਨ ਦਿੱਤੀ ਆ। ਆਸਟ੍ਰੇਲੀਅਨ ਬਾਰਡਰ ਫੋਰਸ ਵਾਲੇ ਅਧਿਕਾਰੀ ਕਹਿੰਦੇ ਨਾ, ਇਹ ਤਾਂ ਸਹੀ ਨਹੀਂ ਹੈਗਾ, ਉਹ ਆਪਦੀ ਜਗ੍ਹਾ ਸਹੀ ਸੀ, ਕਿਉਂਕਿ ਐਗਜੈਂਪਸ਼ਨ ਦੀ ਫਾਈਨਲ ਅਪਰੂਵਲ ਆ ਜਿਹੜੀ ਉਹ ਫੈਡਰਲ ਗਵਰਨਮੈਂਟ ਨੇ, ਉੱਥੋਂ ਬੈਠ ਕੇ ਉਹਨਾਂ ਨੇ ਅਧਿਕਾਰੀਆਂ ਨੇ ਸਟੇਟ ਗਵਰਨਮੈਂਟ ਨੂੰ ਕਿਹਾ ਵੀ ਤੁਸੀਂ ਇਹਨੂੰ ਸਪੋਂਸਰ ਕਰਦੇ ਹੋ ਤਾਂ ਅਸੀਂ ਇਹਨੂੰ ਅਲਾਓ ਕਰਦੇ। ਸਟੇਟ ਗਵਰਨਮੈਂਟ ਮੁੱਕਰ ਗਈ, ਕਹਿੰਦੇ ਅਸੀਂ ਨਹੀਂ ਸਪੋਂਸਰ ਕਰਨਾ, ਮਤਲਬ ਕਿ ਉਹ ਐਡਾ ਵੱਡਾ ਆਈਕੋਨ ਕਰੋਨਾ ਦੀ ਭੇਂਟ ਚੜ ਗਿਆ। ਇਹ ਲੋਕਾਂ ਦਾ ਧਿਆਨ ਭਟਕਾਉਣ ਨਾਲੋਂ ਇੱਥੇ ਵੀ ਉਹ ਝੰਮ ਚੱਲਿਆ ਵੀ ਆਹ ਕਰੋਨਾ ਟੈਸਟਿੰਗ ਟੁਸਟਿੰਗ ਤੋਂ, ਹੁਣ ਕੱਲ੍ਹ ਦੀਆਂ ਖ਼ਬਰਾਂ ਪਰਸੋਂ ਦੀਆਂ, ਜੋਕੋਵਿਕ ਦੇ ਆਲੇ ਦੁਆਲੇ, ਮਤਲਬ ਮੇਰੇ ਹਿਸਾਬ ਨਾਲ ਉਹ ਵਿਕਟਮ ਆ ਇਸ ਹਾਲਾਤਾਂ ਦਾ। ਉਹ ਹੁਣ ਵੀਜ਼ਾ ਦਾ ਕੈਂਸਲ ਹੋ ਚੁੱਕਿਆ ਜੀ, ਫਰਾਈਡੇ ਨੂੰ ਹੀਅਰਿੰਗ ਹੋਈ ਸੀਗੀ ਇੱਕ ਛੋਟੀ ਜਿਹੀ, ਥਰਸਡੇ ਨੂੰ ਹੀਅਰਿੰਗ ਹੋਈ ਸੀਗੀ ਛੋਟੀ ਜਿਹੀ, ਹੁਣ ਉਹ ਮੰਡੇ ਨੂੰ ਦੁਬਾਰਾ ਹੀਅਰਿੰਗ ਹੋਣੀ, ਉਹਨਾਂ ਨੇ ਚੈਲੰਜ ਕੀਤਾ ਵੀ ਜਿਹੜਾ ਵੀਜ਼ਾ ਕੈਂਸਲ ਆ ਉਸੇ ਹੋਟਲ ਦੇ ਵਿੱਚ ਆ ਉਹ, ਜਿੱਥੇ ਸਾਰੇ ਆਮ ਡਿਟੈਂਸ਼ਨ ਵਾਲੇ ਬੰਦੇ ਰੱਖੇ ਜਾਂਦੇ। ਇਸ ਕਰਕੇ ਜੇ ਸਰਕਾਰ ਉਸ ਐਡੇ ਵੱਡੇ ਆਈਕੋਨ ਦਾ ਬਾਈ ਜੀ, ਜੇ ਉਹ ਆਸਟ੍ਰੇਲੀਆ ਚ ਐਂਟਰ ਕਰਦਾ ਨਾ, $300-400 million ਇਕੋਨਮੀ ਨੂੰ ਦੇ ਕੇ ਜਾਂਦਾ। ਮਤਲਬ ਮੈਂ ਟੈਨਿਸ ਬਹੁਤ ਨੇੜੇ ਫਾਲੋ ਕਰਦਾ, ਜਨਵਰੀ ਦੇ ਵਿੱਚ ਮੈਂ ਵੀ ਉੱਥੇ ਬਹੁਤ ਵਾਰੀ ਜਾਂਦਾ, ਮੇਰੀ ਖੁਦ ਦੀਆਂ ਟਿਕਟਾਂ, ਇੱਕ ਮੇਰਾ ਮਿੱਤਰ ਆ ਬਾਈ, ਅਸੀਂ ਤਾਂ ਟਿਕਟਾਂ ਪਹਿਲਾਂ ਹੀ ਲਈ ਬੈਠੇ, ਠੀਕ ਆ। ਪਰ ਇਸ ਵੇਲੇ ਇਹ ਮੁੱਦਾ ਪੋਲਿਟਿਕਸ ਦੀ ਭੇਂਟ ਚੜ ਗਿਆ, ਵੋਟਾਂ ਨੇੜੇ ਨੇ, ਤੂਲ ਦਿੱਤੀ ਜਾ ਰਹੀ ਆ। ਹੁਣ ਆਸਟ੍ਰੇਲੀਅਨ ਨਾਰਮਲ ਪਬਲਿਕ ਇਹ ਸੋਚਦੀ ਆ ਰੂਲ ਸਾਰਿਆਂ ਲਈ ਇੱਕੋ ਨੇ, ਰੂਲ ਜੋਕੋਵਿਕ ਦੇ ਉੱਤੇ ਨਹੀਂ ਲਾਗੂ ਹੁੰਦੇ, ਉਹਨੂੰ ਐਗਜੈਂਪਸ਼ਨ ਦੋ ਪੈਨਲ ਨੇ ਦਿੱਤੀ ਆ, ਤਾਂ ਉਹ ਉੱਥੋਂ ਤੁਰਿਆ ਨਹੀਂ, ਉਹਨੇ ਕਿਉਂ ਤੁਰਨਾ, ਬਿਲਕੁਲ ਉਹ ਕੋਈ ਕ੍ਰਿਮੀਨਲ ਤਾਂ ਹੈ ਨੀ ਗਾ, ਨਾ ਕਿ ਉਹਦਾ ਡਾਕੂਮੈਂਟ ਜਾਲੀ ਸੀਗਾ, ਠੀਕ ਹੈ। ਤਾਂ ਹੁਣ ਇਹਨਾਂ ਦਾ ਕੰਮ ਸੀਗਾ, ਇਹਨਾਂ ਨੇ ਦੇਖਣਾ ਸੀ ਵੀ ਅਸੀਂ ਉਹਨੂੰ ਅਲਾਓ ਕਰੀਏ, ਉਹ ਤਾਂ ਵੇਟ ਕੀਤੀ ਆ ਐਂਡ ਮੂਮੈਂਟ ਤੱਕ। ਹੁਣ ਜੋ ਵਤੀਰਾ ਇੱਕ ਟੈਨਿਸ ਇੰਡਸਟਰੀ ਦੇ ਵੱਡੇ ਸਪੋਰਟਸਮੈਨ ਨਾਲ ਹੋ ਰਿਹਾ, ਉਹਦੇ ਹੱਕ ਚ ਮੈਂ ਵੀ ਨਹੀਂ ਹੈਗਾ ਜੀ, ਹੀ ਇਜ਼ ਅ ਵਿਕਟਮ ਆਫ ਪੋਲਿਟਿਕਸ। ਉਹਦਾ ਵੀਜ਼ਾ ਕੈਂਸਲ ਹੋ ਗਿਆ, ਜੋ ਵੀ ਸਿਸਟਮ ਆ ਹੋ ਸਕਦਾ, ਗੱਲਾਂ ਇਹ ਵੀ ਨੇ। ਹੁਣ ਆਸਟ੍ਰੇਲੀਆ ਦੀ ਨਾਰਮਲ ਪਬਲਿਕ ਆ ਜਿਹੜੀ ਜ਼ਿਆਦਾਤਰ ਉਹ ਇਸ ਚੀਜ਼ ਨੂੰ ਸਹੀ ਕਹਿ ਰਹੀ ਆ ਵੀ ਉਹਨੂੰ ਟੀਕਾ ਲਵਾਉਣਾ ਚਾਹੀਦਾ ਸੀ ਇੱਥੇ, ਹੁਣ ਕਿਉਂ ਲਵਾਉਣਾ ਚਾਹੀਦਾ ਸੀ ਯਾਰ, ਜੇ ਮੈਂਡੇਟਰੀ ਨਹੀਂ ਹੈਗੀ ਵੈਕਸੀਨੇਸ਼ਨ। ਅਗਲੇ ਦਿਨ ਤੁਸੀਂ ਕਹਿ ਰਹੇ ਹੋ, ਸਰਕਾਰਾਂ ਕਹਿ ਰਹੀਆਂ ਨੇ ਵੀ ਮੈਂਡੇਟਰੀ ਨਹੀਂ, ਪਰ ਉੱਥੇ ਪਾਸੇ ਜਾ ਕੇ ਤੁਸੀਂ ਕੰਨ ਮਰੋੜ ਰਹੇ ਹੋ ਵੀ ਜੇ ਟੈਨਿਸ ਖੇਡਣਾ ਤਾਂ ਵੈਕਸੀਨ ਲਵਾ। ਹੁਣ ਆਪਣੇ ਵਰਗੇ ਛੋਟੇ ਲੋਕ ਨੇ, ਜੇ ਮੈਂ ਕੰਮ ਤੇ ਜਾਣਾ, ਮਤਲਬ ਮੈਟਰੋ ਟ੍ਰੇਨ ਚ ਕੰਮ ਕਰਦਾ, ਜੇ ਨਾ ਵੈਕਸੀਨ ਲਵਾਉਂਦਾ ਮੈਨੂੰ ਸੈਕ ਕਰ ਦੇਣਾ ਸੀ ਉਹਨਾਂ ਨੇ, ਬਿਲਕੁਲ। ਫਿਰ ਦੈਟ ਮੀਨਸ ਇਨਡਾਇਰੈਕਟਲੀ ਤਾਂ ਵੈਕਸੀਨ ਹੈ ਜਿਹੜੀ ਮੈਂਡੇਟਰੀ ਕਰਦੀ ਹੈ, ਠੀਕ ਹੈ। ਪਰ ਨਾਲ ਰਿਸਰਚ ਇਹ ਵੀ ਆ ਰਹੀ ਹੈ ਵੈਕਸੀਨ ਦੇ ਫਾਇਦੇ ਤਾਂ ਕਿਤੇ ਹੋ ਨਹੀਂ ਰਹੇ,
ਕਰੋਨਾ ਕੰਟਰੋਲ ਤਾਂ ਹੋ ਨਹੀਂ ਰਿਹਾ ਠੀਕ ਹੈ। ਇਸ ਕਰਕੇ ਉਹ ਜੇ ਬੰਦਾ ਐਡਾ ਵੱਡਾ ਆਈਕਨ ਉਹ ਮਤਲਬ ਵੈਕਸੀਨ ਦੇ ਐਂਟੀ ਆ ਤਾਂ ਮੇਰੇ ਹਿਸਾਬ ਨਾਲ ਪਿੱਛੇ ਆਸਟ੍ਰੇਲੀਆ ਦੀ ਸਟੇਟ ਗਵਰਨਮੈਂਟ ਦੀ ਪੋਲੀਟੀਸ਼ੀਅਨ ਨੇ ABC ਨਿਊਜ਼ ਤੇ ਫਰਾਈਡੇ ਨੂੰ ਐਕਸਪਲੇਨੇਸ਼ਨ ਦਿੱਤੀ ਸੀ ਵੀ ਉਹਨੂੰ ਦੋ ਪੈਨਲ ਨੇ ਐਗਜੈਂਪਸ਼ਨ ਦਿੱਤੀ ਆ। ਇਹ ਆਰਟੀਕਲ ਛਪਿਆ ਹੋਇਆ ਇੱਥੇ ਦੀ ਸਟੇਟ ਗਵਰਨਮੈਂਟ ਦੀ ਪੋਲੀਟੀਸ਼ੀਅਨ ਨੇ ਦਿੱਤੀ ਆ ਠੀਕ ਹੈ। ਉਦੋਂ ਬਾਅਦ ਮਤਲਬ ਪੋਲੀਟੀਸਾਈਜ਼ ਕਰ ਲਿਆ ਦਿੱਤਾ ਜੀ ਉਹਨੂੰ ਨਹੀਂ ਪਤਾ ਸੀਗਾ ਜਾਂ ਕਹਿ ਲਓ ਵੀ ਹੁਣ ਉਹ ਵੀਜ਼ਾ ਕੈਂਸਲ ਆ ਦੇਖੋ ਕੀ ਬਣਦਾ। ਇਹ ਗੱਲਾਂ ਚਲੋ ਕਰਾਂਗੇ ਆਪਾਂ ਬਾਅਦ ਚ ਹੁਣ ਆਪਾਂ ਅਗਲੇ ਪੜਾਅ ਵੱਲ ਵਧੀਆ ਬਾਈ ਜੀ। ਹਾਂਜੀ ਤੇ ਹੁਣ ਇੱਕ ਕਾਮਨ ਕੁਐਸਚਨ ਇੱਕ ਹੋਰ ਆਪਾਂ ਪਹਿਲਾਂ ਹੀ ਜਵਾਬ ਦੇ ਦਈਏ ਜਿਨ੍ਹਾਂ ਕੋਲ ਵੈਲਿਡ ਵੀਜ਼ਾ ਤੇ ਜੋ ਆਸਟ੍ਰੇਲੀਆ ਹੁਣ ਆਉਣਾ ਚਾਹੁੰਦੇ ਨੇ ਉਹਨਾਂ ਲਈ ਕੀ ਜ਼ਰੂਰੀ ਚੀਜ਼ਾਂ ਨੇ ਉਹਨਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ ਜਿਵੇਂ ਵੈਕਸੀਨੇਸ਼ਨ ਵਗੈਰਾ ਵਗੈਰਾ ਜੋ ਵੀ ਸਟੇਟ ਵਾਈਜ਼ ਲਾਜ਼ ਨੇ ਕੋਈ ਕਾਮਨ ਚੀਜ਼ ਤੁਸੀਂ ਡਿਸਕ੍ਰਾਈਬ ਕਰ ਸਕੋ ਇਹਨਾਂ ਬਾਰੇ ਜੀ। ਦੇਖੋ ਜੀ ਜਦੋਂ ਤੁਸੀਂ ਆਸਟ੍ਰੇਲੀਆ 'ਚ ਟਰੈਵਲ ਕਰਨਾ ਹਾਂਜੀ ਇੱਕ ਕੋਵਿਡ ਦੀ ਵੈਬਸਾਈਟ ਆ ਡਿਪਾਰਟਮੈਂਟ ਆਫ ਹੋਮ ਅਫੇਅਰ ਦੀ ਜਿਹਨੂੰ ਕਹਿੰਦੇ homeaffairs.gov.au/covid19 ਹਾਂਜੀ ਠੀਕ ਆ। ਉੱਥੇ ਜਾਓ ਟਰੈਵਲਿੰਗ ਇਨਟੂ ਆਸਟ੍ਰੇਲੀਆ ਉੱਥੇ ਵੀਜ਼ਾ ਸਬ ਕਲਾਸਿਸ ਦੀ ਲਿਸਟ ਆ ਹਾਂਜੀ ਵੀ ਕਿਹੜੇ ਕਿਹੜੇ ਲੋਕ ਇੱਥੇ ਆਹ ਵੀਜ਼ਾ ਵਾਲੇ ਟਰੈਵਲ ਕਰ ਸਕਦੇ ਆ। ਨਾਲ ਉਹਨਾਂ ਨੇ ਲਿਖਿਆ ਹੋਇਆ ਪ੍ਰਪੇਅਰਿੰਗ ਫੋਰ ਅਰਾਈਵਲ ਉਹ ਜਿਹੜੀਆਂ ਚੀਜ਼ਾਂ ਉਹਦੇ ਤੇ ਲਿਖੀਆਂ ਹੋਈਆਂ ਨੇ ਤੁਹਾਡੀ ਵੈਕਸੀਨ ਹੋ ਗਈ ਇੰਟਰਨੈਸ਼ਨਲ ਵੈਕਸੀਨ ਵੈਕਸੀਨੇਸ਼ਨ ਸਰਟੀਫਿਕੇਟ ਹੋ ਗਿਆ PCR ਟੈਸਟ ਆ ਜੇ ਤੁਸੀਂ ਵਿਕਟੋਰੀਆ 'ਚ ਆਉਣਾ ਤਾਂ ਇੱਕ ਆਸਟ੍ਰੇਲੀਅਨ ਟਰੈਵਲ ਡੈਕਲਰੇਸ਼ਨ ਆ ਉਹ ਭਰਨੀ ਪੈਂਦੀ ਆ। ਹਰੇਕ ਸਟੇਟ ਦੇ ਅਲੱਗ ਅਲੱਗ ਰੂਲ ਨੇ ਉਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ ਜਾਓ ਉਹਨੂੰ ਚੈੱਕ ਕਰੋ ਫਿਰ ਟਰੈਵਲ ਕਰੋ। ਉਹ ਸਾਰਾ ਕੁਛ ਉਹਨਾਂ ਵੈਬਸਾਈਟ ਦੇ ਉੱਪਰ ਅਵੇਲੇਬਲ ਆ ਉਹ ਫਾਲੋ ਜੇ ਕਰਦੇ ਹੋ ਤਾਂ ਤੁਹਾਨੂੰ ਕੋਈ ਇੱਥੇ ਦਿੱਕਤ ਨਹੀਂ ਆਉਂਦੀ ਤੁਸੀਂ ਆਰਾਮ ਨਾਲ ਟਰੈਵਲ ਕਰ ਸਕਦੇ ਹੋ।